ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਵਾਰੀ ਫਿਰ ਤੁਹਾਡੇ ਆਪਣੇ ਯੂਟਿਊਬ ਚੈਨਲ ਦੇ ਉੱਪਰ। ਪੀ ਐੱਸ ਟੈਟ 1 ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਅੱਜ ਅਸੀਂ ਲੈ ਕੇ ਆਏ ਜੀ ਵਾਤਾਵਰਣ ਦੇ ਬਹੁਤ ਹੀ ਮਹੱਤਵਪੂਰਨ 15 ਕੁਐਸਚਨ। ਸੋ ਉਮੀਦ ਹੈ ਕਿ ਪਹਿਲੀਆਂ ਵੀਡੀਓ ਵਾਂਗ ਇਹ ਵੀ ਵੀਡੀਓ ਕਾਫੀ ਹੈਲਪਫੁਲ ਰਹੇਗੀ ਜੀ ਤੁਹਾਡੇ ਲਈ, ਔਰ ਜਿਹੜੀ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੋ ਉਹਦੇ ਵਿੱਚ ਜਿਹੜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇੱਕ ਤਰ੍ਹਾਂ ਹੈਲਪ ਕਰਨ ਦੀ, ਅੱਛੀ ਲੱਗੇਗੀ ਤੁਹਾਨੂੰ। ਅੱਛੀ ਲੱਗੇ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਕਰਿਓ, ਔਰ ਹੋਰ ਵੀਡੀਓ ਦੇਖਣ ਲਈ ਜਿਹੜੇ ਨਵੇਂ ਵਿਦਿਆਰਥੀ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਵਾਤਾਵਰਨ ਸੁਰੱਖਿਆ ਸੰਬੰਧੀ ਸਭ ਤੋਂ ਵੱਧ ਮੁਕੱਦਮੇ ਲੜਨ ਅਤੇ ਸਕੂਲਾਂ ਵਿੱਚ ਵਾਤਾਵਰਨ ਸਿੱਖਿਆ ਦੇ ਵਿਸ਼ੇ ਨੂੰ ਲਾਗੂ ਕਰਵਾਉਣ ਦਾ ਸਿਹਰਾ ਕਿਸ ਵਕੀਲ ਨੂੰ ਦਿੱਤਾ ਜਾਂਦਾ ਹੈ? ਆਪਸ਼ਨ ਏ ਹੈ ਜੀ ਸ੍ਰੀ ਸ਼ੇਖਰ ਪਾਠਕ ਜੀ, ਆਪਸ਼ਨ ਬੀ ਹੈ ਜੀ ਸੁੰਦਰ ਲਾਲ ਬਹੁਗੁਣਾ, ਆਪਸ਼ਨ ਸੀ ਹੈ ਜੀ ਸ੍ਰੀ ਐੱਮ ਸੀ ਮਹਿਤਾ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਔਰ ਜੇ ਇਹਨਾਂ ਦੇ ਆਨਸਰ ਤੁਹਾਨੂੰ ਆਉਂਦੇ ਹੋਣ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ। ਤਾਂ ਇਸਦਾ ਜਿਹੜਾ ਆਨਸਰ ਹੈ ਉਹ ਹੈ ਜੀ ਆਪਸ਼ਨ ਸੀ, ਸ੍ਰੀ ਐੱਮ ਸੀ ਮਹਿਤਾ ਜੀ ਨੂੰ ਜਿਹੜਾ ਹੈ ਸਭ ਤੋਂ ਵੱਧ ਮੁਕੱਦਮੇ ਲੜਨ ਦਾ ਜਿਹੜਾ ਸਿਹਰਾ ਹੈ ਔਰ ਸਕੂਲਾਂ ਵਿੱਚ ਵਾਤਾਵਰਨ ਵਿਸ਼ੇ ਨੂੰ ਲਾਗੂ ਕਰਨ ਦਾ ਸਿਹਰਾ ਜਾਂਦਾ ਹੈ ਜੀ। ਔਰ ਇਹਨਾਂ ਨੇ ਹੀ ਜਿਹੜਾ ਹੈ 1984 ਵਿੱਚ ਤਾਜ ਮਹਿਲ ਦੀ ਸੁਰੱਖਿਆ ਲਈ ਮੁਕੱਦਮਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਾਇਆ ਸੀ, ਔਰ 12 ਸਾਲਾਂ ਬਾਅਦ ਜਿਹੜਾ ਫੈਸਲਾ ਆਇਆ ਸੀ ਉਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਸੀ, ਲਗਭਗ 292 ਫੈਕਟਰੀਆਂ ਨੂੰ ਨਿਰਦੇਸ਼ ਦਿੱਤੇ ਸੀ ਕਿ ਜਾਂ ਤਾਂ ਪ੍ਰਦੂਸ਼ਣ ਕੰਟਰੋਲ ਕੀਤਾ ਜਾਵੇ ਜਾਂ ਫਿਰ ਫੈਕਟਰੀਆਂ ਜਿਹੜੀਆਂ ਨੇ ਬੰਦ ਕੀਤੀਆਂ ਜਾਣ। ਔਰ ਇਹਨਾਂ ਨੂੰ ਹੀ ਸ੍ਰੀ ਐੱਮ ਸੀ ਮਹਿਤਾ ਜੀ ਨੂੰ ਹੀ 1996 ਵਿੱਚ ਅਮਰੀਕਾ ਗੋਲਡਮੈਨ ਐਨਵਾਇਰਮੈਂਟਲ ਫਾਊਂਡੇਸ਼ਨ ਨੇ ਜਿਹੜਾ ਹੈ 7ਵੇਂ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਸੀ, ਔਰ 1997 ਵਿੱਚ ਉਹਨਾਂ ਨੂੰ ਜਿਹੜਾ ਹੈ ਮੈਗਸੈਸੇ ਅਵਾਰਡ ਵੀ ਦਿੱਤਾ ਗਿਆ ਸੀ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ ਸੈਕਿੰਡ ਹੈ ਜੀ, ਚਿਪਕੋ ਅੰਦੋਲਨ ਰੈਣੀ ਉੱਤਰਾਖੰਡ ਦੇ ਜੰਗਲਾਂ ਨੂੰ ਬਚਾਉਣ ਲਈ ਸ਼ੁਰੂ ਹੋਇਆ ਸੀ? ਸੋ ਚਿਪਕੂ ਅੰਦੋਲਨ ਜਿਹੜਾ ਰੈਣੀ ਪਿੰਡ ਦੇ ਵਿੱਚ ਉੱਤਰਾਖੰਡ ਦੇ ਜੰਗਲਾਂ ਨੂੰ ਬਚਾਉਣ ਦੇ ਲਈ ਸ਼ੁਰੂ ਹੋਇਆ ਸੀ, ਇਹ ਵੀ ਕੁਐਸਚਨ ਆਪਣਾ ਕਲੀਅਰ ਹੋ ਜਾਂਦਾ ਜੀ। ਔਰ ਇਸ ਅੰਦੋਲਨ ਦੀ ਹੀਰੋ ਕਿਸ ਔਰਤ ਨੂੰ ਮੰਨਿਆ ਜਾਂਦਾ? ਸੋ ਆਪਾਂ ਦੱਸਣਾ ਕਿ ਇਹਨਾਂ ਦੇ ਵਿੱਚੋਂ ਕਿਸ ਔਰਤ ਨੂੰ ਜਿਹੜਾ ਇਸ ਅੰਦੋਲਨ ਦੀ ਹੀਰੋ ਮੰਨਿਆ ਜਾਂਦਾ? ਆਪਸ਼ਨ ਏ ਹੈ ਜੀ ਅਲਕਨੰਦਾ, ਆਪਸ਼ਨ ਬੀ ਹੈ ਜੀ ਭੈਣ ਪਾਮੀਲਾ ਚੈਟਰਜੀ, ਆਪਸ਼ਨ ਸੀ ਹੈ ਜੀ ਗੌਰਾ ਦੇਵੀ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸਦਾ ਜਿਹੜਾ ਆਨਸਰ ਹੈ ਉਹ ਹੈ ਜੀ ਆਪਸ਼ਨ ਸੀ, ਗੌਰਾ ਦੇਵੀ ਨੂੰ ਜਿਹੜਾ ਹੈ ਉੱਤਰਾਖੰਡ ਦੇ ਜਿਹੜਾ ਹੈ ਚਿਪਕੋ ਅੰਦੋਲਨ ਰੈਣੀ ਪਿੰਡ ਤੋਂ ਚੱਲਿਆ ਸੀ, ਉਸ ਦੀ ਜਿਹੜੀ ਹੀਰੋ ਮੰਨਿਆ ਜਾਂਦਾ ਹੈ। ਨੈਕਸਟ ਹੈ ਜੀ ਕੁਐਸਚਨ ਨੰਬਰ 7, ਐੱਸ ਪੀ ਗੋਦਰੇਜ ਨੂੰ ਵਾਤਾਵਰਨ ਸੁਰੱਖਿਆ ਕਿਰਿਆਵਾਂ ਵਾਸਤੇ ਪਦਮ ਭੂਸ਼ਣ ਨਾਲ ਸਨਮਾਨਿਤ ਕਿਸ ਸਾਲ ਕੀਤਾ ਗਿਆ ਸੀ? ਆਪਸ਼ਨ ਏ ਹੈ ਜੀ 1998, ਆਪਸ਼ਨ ਬੀ ਹੈ ਜੀ 1999, ਆਪਸ਼ਨ ਸੀ ਹੈ ਜੀ 2002, ਆਪਸ਼ਨ ਡੀ ਹੈ ਜੀ 2004। ਸੋ ਇੱਥੇ ਆਪਣਾ ਇੱਕ ਹੋਰ ਵੀ ਕੁਐਸਚਨ ਜਿਹੜਾ ਕਲੀਅਰ ਹੋ ਜਾਂਦਾ ਹੈ, ਪੁੱਛਿਆ ਜਾ ਸਕਦਾ ਹੈ ਕਿ ਐੱਸ ਪੀ ਗੋਦਰੇਜ ਜੀ ਨੂੰ ਕਿਸ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਵਾਤਾਵਰਨ ਸੁਰੱਖਿਆ ਕਿਰਿਆਵਾਂ ਦੇ ਲਈ? ਤਾਂ ਉਹ ਸਨਮਾਨਿਤ ਕੀਤਾ ਗਿਆ ਸੀ ਜੀ ਪਦਮ ਭੂਸ਼ਣ ਅਵਾਰਡ ਦੇ ਨਾਲ, ਔਰ ਕਿਸ ਸਾਲ ਦੇ ਵਿੱਚ ਆਪਣਾ ਕੁਐਸਚਨ ਹੈ ਜੀ। ਤਾਂ ਇਸਦਾ ਜਿਹੜਾ ਆਨਸਰ ਹੈ ਉਹ ਹੈ ਜੀ ਆਪਸ਼ਨ ਬੀ 1999 ਦੇ ਵਿੱਚ ਜਿਹੜਾ ਐੱਸ ਪੀ ਗੋਦਰੇਜ ਜੀ ਨੂੰ ਜਿਹੜਾ ਹੈ ਪਦਮ ਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ ਵਾਤਾਵਰਨ ਕਿਰਿਆਵਾਂ ਕਰਕੇ। ਕੁਐਸਚਨ ਨੰਬਰ 4 ਹੈ ਜੀ, ਨਰਮਦਾ ਬਚਾਓ ਅੰਦੋਲਨ ਦੀ ਸ਼ੁਰੂਆਤ ਕਦੋਂ ਕੀਤੀ ਗਈ? ਆਪਸ਼ਨ ਏ ਹੈ ਜੀ 1995, ਆਪਸ਼ਨ ਬੀ ਹੈ ਜੀ 1985, ਆਪਸ਼ਨ ਸੀ ਹੈ ਜੀ 1998, ਆਪਸ਼ਨ ਡੀ ਹੈ ਜੀ 1987। ਤਾਂ ਇਸਦਾ ਜਿਹੜਾ ਆਨਸਰ ਹੈ ਉਹ ਹੈ ਜੀ ਆਪਸ਼ਨ ਬੀ 1985 ਦੇ ਵਿੱਚ ਜਿਹੜਾ ਹੈ ਮੇਘਾ ਪਾਟੇਕਰ ਨੇ ਅੰਦੋਲਨ ਨਰਮਦਾ ਬਚਾਓ ਜਿਹੜਾ ਹੈ ਚਲਾਇਆ ਸੀ ਜੀ। ਨੈਕਸਟ ਹੈ ਕੁਐਸਚਨ ਨੰਬਰ 5, ਅਪੀਕੋ ਅੰਦੋਲਨ ਕਦੋਂ ਸ਼ੁਰੂ ਕੀਤਾ ਗਿਆ? ਆਪਸ਼ਨ ਏ ਹੈ ਜੀ 8 ਸਤੰਬਰ 1983, ਆਪਸ਼ਨ ਬੀ ਹੈ ਜੀ 5 ਸਤੰਬਰ 1982, ਆਪਸ਼ਨ ਸੀ ਹੈ ਜੀ 8 ਸਤੰਬਰ 1984, ਆਪਸ਼ਨ ਡੀ ਹੈ ਜੀ 5 ਸਤੰਬਰ 1987। ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਅਪੀਕੋ ਅੰਦੋਲਨ ਹੈ ਇਹ ਜਿਹੜਾ ਹੈ ਕਰਨਾਟਕਾ ਦੇ ਨੌਜਵਾਨਾਂ ਦੇ ਵੱਲੋਂ ਚਿਪਕੋ ਅੰਦੋਲਨ ਤੋਂ ਪ੍ਰੇਰਿਤ ਹੋ ਕੇ ਚਲਾਇਆ ਗਿਆ ਸੀ, ਔਰ ਪਾਂਡੂਰੰਗਾ ਹੇਗੜੇ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਅੰਦੋਲਨ ਸ਼ੁਰੂ ਹੋਇਆ ਸੀ। ਔਰ ਅਸਲ ਦੇ ਵਿੱਚ ਜਿਹੜਾ ਇਸ ਅੰਦੋਲਨ ਦਾ ਨਾਂ ਸੀ ਉਹ ਉਹਨਾਂ ਦੀ ਜਿਹੜੀ ਖੇਤਰੀ ਭਾਸ਼ਾ ਦੇ ਵਿੱਚ ਇਸ ਨੂੰ ਅਪੀਕੋ
ਚੁਲੂਬਲੀ ਕਿਹਾ ਜਾਂਦਾ ਸੀ। ਔਰ ਇੱਥੇ ਆਪਾਂ ਇਹ ਸਿਰਫ ਦੱਸਣਾ ਕਿ ਸਾਲ ਕਿਸ ਦੇ ਵਿੱਚ ਸ਼ੁਰੂ ਹੋਇਆ ਸੀ, ਔਰ ਇਹ ਅੰਦੋਲਨ ਜਿਹੜਾ ਸ਼ੁਰੂ ਹੋਇਆ ਸੀ ਇਹ ਜਿਹੜਾ ਹੈ ਵੈਸਟਰਨ ਘਾਟ 'ਤੇ ਸੁਗਾਨ ਅਤੇ ਯੂਕੇਲਿਪਟਸ ਦੇ ਦਰੱਖਤਾਂ ਨੂੰ ਬਚਾਉਣ ਦੇ ਲਈ ਸ਼ੁਰੂ ਹੋਇਆ ਸੀ। ਤਾਂ ਅਪੀਕੋ ਅੰਦੋਲਨ ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ ਕਿੱਥੇ ਸ਼ੁਰੂ ਹੋਇਆ ਸੀ, ਤਾਂ ਕਰਨਾਟਕ ਦੇ ਵਿੱਚ ਇਹ ਸ਼ੁਰੂ ਹੋਇਆ ਸੀ। ਤਾਂ ਇਸਦਾ ਜਿਹੜਾ ਆਂਸਰ ਹੈ ਕਿਸ ਸਾਲ ਦੇ ਵਿੱਚ ਸ਼ੁਰੂ ਹੋਇਆ ਸੀ, ਤਾਂ ਉਹ ਹੈ ਜੀ ਆਪਸ਼ਨ ਏ 8 ਸਤੰਬਰ 1983 ਨੂੰ। ਤਾਂ ਕਿੱਥੇ ਸ਼ੁਰੂ ਹੋਇਆ ਸੀ ਜੀ, ਕਰਨਾਟਕ ਦੇ ਵਿੱਚ, ਔਰ ਕਿਸ ਦੀ ਅਗਵਾਈ ਦੇ ਵਿੱਚ ਸ਼ੁਰੂ ਹੋਇਆ ਸੀ, ਤਾਂ ਪਾਂਡੂਰੰਗਾ ਹੇਗੜੇ ਦੀ ਅਗਵਾਈ ਦੇ ਵਿੱਚ। ਇਹ ਗੱਲਾਂ ਤੁਸੀਂ ਨੋਟ ਕਰ ਸਕਦੇ ਹੋ। ਨੈਕਸਟ ਹੈ ਜੀ ਕੁਐਸਚਨ ਨੰਬਰ 6, ਪਰਿਵਰਤਨ ਮੰਡਲ ਟ੍ਰੈਸੋਫੀਅਰ ਅਤੇ ਮੱਧ ਮੰਡਲ ਮੀਜੋਸਫੀਅਰ ਵਿੱਚ ਇੱਕ ਸਮਾਨਤਾ ਹੈ ਕਿ ਅਸੀਂ ਜਿਉਂ ਜਿਉਂ ਉਚਾਈ ਵੱਲ ਜਾਵਾਂਗੇ ਤਾਂ ਕੀ ਹੁੰਦਾ ਹੈ। ਆਪਸ਼ਨ ਏ ਹੈ ਜੀ ਤਾਪਮਾਨ ਵੱਧਦਾ ਹੈ, ਆਪਸ਼ਨ ਬੀ ਹੈ ਜੀ ਤਾਪਮਾਨ ਘੱਟਦਾ ਹੈ, ਆਪਸ਼ਨ ਸੀ ਹੈ ਜੀ ਤਾਪਮਾਨ ਇੱਕੋ ਜਿਹਾ ਰਹਿੰਦਾ ਹੈ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਸੋ ਆਪਾਂ ਜਾਣਦੇ ਹਾਂ ਕਿ ਵਾਤਾਵਰਨ ਦੀਆਂ ਜਿਹੜੀਆਂ ਚਾਰ ਪਰਤਾਂ ਨੇ, ਬਿਲਕੁਲ ਡਿਟੇਲ ਦੇ ਵਿੱਚ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਹੈ ਜੀ, ਹਵਾ ਉੱਪਰ ਉਹਦਾ ਟੌਪਿਕ ਦਿੱਤਾ ਹੋਇਆ ਏਅਰ, ਔਰ ਉਹਦੇ ਵਿੱਚ ਹਵਾ ਕਿਹੜੀਆਂ ਗੈਸਾਂ ਤੋਂ ਬਣਦੀ ਹੈ, ਵਾਤਾਵਰਨ ਦੇ ਇਕੱਲੇ ਇਕੱਲੇ ਮੰਡਲ ਬਾਰੇ ਬਹੁਤ ਹੀ ਵਿਸਤਾਰਪੂਰਵਕ ਜਿਹੜਾ ਹੈ ਨੀਅਰ ਅਬਾਊਟ ਅੱਧੇ ਘੰਟੇ ਦੀ ਵੀਡੀਓ ਔਰ ਪੂਰੇ ਟੌਪਿਕ ਨੂੰ ਉਹ ਕਵਰ ਕਰਦੀ, ਉਸ ਦੇ ਵਿੱਚ ਸਾਰਾ ਕੁਝ ਉਸ 'ਚ ਡਿਟੇਲ 'ਚ ਦਿੱਤਾ ਹੋਇਆ। ਸੋ ਆਪਣਾ ਜਿਹੜਾ ਇੱਥੇ ਆਂਸਰ ਹੈ ਜੀ ਉਹ ਹੈ ਆਪਸ਼ਨ ਬੀ, ਤਾਪਮਾਨ ਘੱਟਦਾ ਹੈ। ਸੋ ਪਰਿਵਰਤਨ ਮੰਡਲ ਟ੍ਰੈਸੋਫੀਅਰ ਅਤੇ ਮੱਧ ਮੰਡਲ ਮੀਜੋਸਫੀਅਰ ਦੇ ਵਿੱਚ ਸਮਾਨਤਾ ਕੀ ਹੈ, ਇਕੁਅਲਿਟੀ ਕੀ ਹੈ, ਤਾਂ ਉਹ ਹੈ ਕਿ ਜਿਵੇਂ ਜਿਵੇਂ ਉਚਾਈ ਵੱਲ ਜਾਂਦੇ ਹਾਂ ਤਾਪਮਾਨ ਘੱਟਦਾ ਹੈ। ਪਰ ਇਸ ਦੇ ਨਾਲ ਹੀ ਇਸ ਦੇ ਉਲਟ ਜਿਹੜਾ ਸਮਤਾਪ ਮੰਡਲ ਹੈ ਜਿਸਨੂੰ ਸਟ੍ਰੈਟੋਸਫੀਅਰ ਕਿਹਾ ਜਾਂਦਾ ਹੈ ਅਤੇ ਤਾਪ ਮੰਡਲ ਜਿਸਨੂੰ ਥਰਮੋਸਫੀਅਰ ਕਿਹਾ ਜਾਂਦਾ ਹੈ ਉਸ ਦੇ ਵਿੱਚ ਹੈ, ਜਿਉਂ ਜਿਉਂ ਉਚਾਈ ਵੱਲ ਜਾਵਾਂਗੇ ਤਾਂ ਤਾਪਮਾਨ ਵੱਧਦਾ ਹੈ। ਸੋ ਇਸ ਦੇ ਵਿੱਚ ਜਿਹੜਾ ਹੈ ਪਰਿਵਰਤਨ ਮੰਡਲ ਅਤੇ ਮੱਧ ਮੰਡਲ ਦੇ ਵਿੱਚ ਜਿਉਂ ਜਿਉਂ ਉਚਾਈ ਵੱਲ ਜਾਈਦਾ ਹੈ ਤਾਪਮਾਨ ਘੱਟਦਾ ਹੈ, ਪਰ ਜਿਹੜਾ ਹੈ ਆਪਣਾ ਸਮਤਾਪ ਮੰਡਲ ਅਤੇ ਤਾਪ ਮੰਡਲ ਜਿਸਨੂੰ ਆਪਾਂ ਸਟ੍ਰੈਟੋਸਫੀਅਰ ਅਤੇ ਥਰਮੋਸਫੀਅਰ ਕਹਿੰਦੇ ਹਾਂ ਉਸ ਦੇ ਵਿੱਚ ਜਿਉਂ ਜਿਉਂ ਉਚਾਈ ਵੱਲ ਜਾਵਾਂਗੇ ਤਾਂ ਤਾਪਮਾਨ ਵੀ ਵੱਧਦਾ ਜਾਂਦਾ ਹੈ। ਨੈਕਸਟ ਹੈ ਜੀ ਕੁਐਸਚਨ ਨੰਬਰ 7, ਹਵਾ ਵਿੱਚ ਕਾਰਬਨ ਡਾਈਆਕਸਾਈਡ ਗੈਸ ਦੀ ਮਾਤਰਾ ਹੈ, ਆਪਸ਼ਨ ਏ ਹੈ ਜੀ 3%, ਆਪਸ਼ਨ ਬੀ ਹੈ ਜੀ 0.3%, ਆਪਸ਼ਨ ਸੀ ਹੈ ਜੀ 0.03%, ਆਪਸ਼ਨ ਡੀ ਹੈ ਜੀ 0.33%। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਸੀ 0.03% ਜਿਹੜਾ ਹੈ ਹਵਾ ਦੇ ਵਿੱਚ ਕਾਰਬਨ ਡਾਈਆਕਸਾਈਡ ਗੈਸ ਦੀ ਮਾਤਰਾ ਹੈ। ਕੁਐਸਚਨ ਨੰਬਰ 8 ਹੈ ਜੀ, ਓਜ਼ੋਨ ਗੈਸ ਆਕਸੀਜਨ ਦੇ ਕਿੰਨੇ ਅਣੂਆਂ ਤੋਂ ਬਣੀ ਹੈ। ਸੋ ਓਜ਼ੋਨ ਗੈਸ ਹੈ ਜਿਹੜੀ ਉਹ ਆਕਸੀਜਨ ਦਾ ਹੀ ਇੱਕ ਰੂਪ ਹੈ ਜਿਹੜੀ ਸਾਨੂੰ ਹਾਨੀਕਾਰਕ ਪਰਾਵੈਂਗਣੀ ਕਿਰਨਾਂ ਤੋਂ ਬਚਾਉਂਦੀ ਹੈ, ਜਿਨ੍ਹਾਂ ਕਰਕੇ ਜਿਹੜਾ ਹੈ ਕਿ ਬਹੁਤ ਸਾਰੇ ਰੋਗ ਜਿਵੇਂ ਚਮੜੀ ਦਾ ਕੈਂਸਰ ਵਗੈਰਾ ਔਰ ਮੋਤੀਆ ਬਿੰਦ ਵਰਗੇ ਜਿਹੜੇ ਰੋਗ ਹੋ ਜਾਂਦੇ ਨੇ, ਸੋ ਉਹਨਾਂ ਤੋਂ ਸਾਨੂੰ ਓਜ਼ੋਨ ਪਰਤ ਜਿਹੜੀ ਹੈ ਬਚਾਉਂਦੀ ਹੈ। ਔਰ ਇਹਦੇ ਆਪਾਂ ਦੱਸਣਾ ਕਿ ਆਕਸੀਜਨ ਦੇ ਕਿੰਨੇ ਅਣੂਆਂ ਤੋਂ ਬਣੀ ਹੁੰਦੀ ਹੈ। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਸੀ, 3 ਅਣੂਆਂ ਤੋਂ ਆਕਸੀਜਨ ਦਿਆਂ ਤੋਂ ਜਿਹੜੀ ਓਜ਼ੋਨ ਗੈਸ ਉਹ ਬਣੀ ਹੁੰਦੀ ਹੈ। ਇਸੇ ਕਰਕੇ ਇਹਦਾ ਜਿਹੜਾ ਰਸਾਇਣਿਕ ਸੂਤਰ ਜਾਣਵੀ ਸੂਤਰ ਉਹ ਲਿਖਿਆ ਹੁੰਦਾ ਜੀ O3। ਕਈ ਵਾਰੀ ਇਹਦਾ ਜਿਹੜਾ ਹੈ ਰਸਾਇਣਿਕ ਸੂਤਰ ਵੀ ਜਿਹੜਾ ਹੈ ਪੁੱਛ ਲਿਆ ਜਾਂਦਾ ਹੈ, ਤਾਂ ਉਹ ਹੈ ਜੀ O3। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 9, ਹਰਾ ਗ੍ਰਹਿ ਪ੍ਰਭਾਵ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਦੁਆਰਾ ਕੀਤੀ ਗਈ। ਆਪਸ਼ਨ ਏ ਹੈ ਜੀ J. Fourier, ਆਪਸ਼ਨ ਬੀ ਹੈ ਜੀ ਕਾਰਲ ਵੋਂਟ, ਆਪਸ਼ਨ ਸੀ ਹੈ ਜੀ ਜੋਸਫ ਹਾਰਲੇ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸਦਾ ਜਿਹੜਾ ਆਂਸਰ ਹੈ ਗ੍ਰੀਨ ਹਾਊਸ ਵਰਡ ਦਾ ਜਿਹੜਾ ਸਭ ਤੋਂ ਪਹਿਲਾਂ ਪ੍ਰਯੋਗ ਕੀਤਾ ਗਿਆ ਸੀ ਉਹ J. Fourier ਦੇ ਦੁਆਰਾ 1827 ਦੇ ਵਿੱਚ ਕੀਤਾ ਗਿਆ ਸੀ। ਨੈਕਸਟ ਹੈ ਜੀ ਕੁਐਸਚਨ ਨੰਬਰ 10, ਕਲੋਰੀਨ ਦੇ ਇੱਕ ਅਣੂ ਨਾਲ ਓਜ਼ੋਨ ਦੇ ਕਿੰਨੇ ਅਣੂ ਨਸ਼ਟ ਹੁੰਦੇ ਹਨ। ਆਪਸ਼ਨ ਏ ਹੈ ਜੀ 1000, ਆਪਸ਼ਨ ਬੀ ਹੈ ਜੀ 10000, ਆਪਸ਼ਨ ਸੀ ਹੈ ਜੀ 1,00,000, ਆਪਸ਼ਨ ਡੀ ਹੈ ਜੀ 20,000। ਤਾਂ ਇਹ ਜਿਹੜਾ ਆਂਸਰ ਹੈ ਇਸਦਾ ਉਹ ਹੈ ਜੀ ਆਪਸ਼ਨ ਸੀ 1,00,000।
ਕਲੋਰੀਨ ਦਾ ਜਿਹੜਾ ਇੱਕ ਅਣੂ ਹੈ ਉਹ ਓਜ਼ੋਨ ਦੇ 1 ਲੱਖ ਅਣੂ ਨਸ਼ਟ ਕਰ ਦਿੰਦਾ ਜੀ। ਨੈਕਸਟ ਕੁਐਸਚਨ ਨੰਬਰ 11 ਹੈ ਜੀ, ਰਿਓਨ ਇੱਕ ਬਨੌਟੀ ਰੇਸ਼ਾ ਹੈ, ਇਹ ਸਾਨੂੰ ਕਿਸ ਤੋਂ ਪ੍ਰਾਪਤ ਹੁੰਦਾ ਹੈ? ਆਪਸ਼ਨ ਏ ਹੈ ਜੀ ਨਾਰੀਅਲ ਦੇ ਰੇਸ਼ੇ ਤੋਂ, ਆਪਸ਼ਨ ਬੀ ਹੈ ਜੀ ਲੱਕੜੀ ਤੋਂ, ਆਪਸ਼ਨ ਸੀ ਹੈ ਜੀ ਰੇਸ਼ਮ ਦੇ ਕੀੜੇ ਤੋਂ, ਆਪਸ਼ਨ ਡੀ ਹੈ ਜੀ ਹਾਨੀਕਾਰਕ ਕੀਟਾਂ ਤੋਂ। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਬੀ, ਲੱਕੜੀ ਤੋਂ ਜਿਹੜਾ ਹੈ ਰਿਓਨ ਨਾਂ ਦਾ ਬਨੌਟੀ ਰੇਸ਼ਾ ਪ੍ਰਾਪਤ ਹੁੰਦਾ। ਅੱਗੇ ਹੈ ਜੀ ਕੁਐਸਚਨ ਨੰਬਰ 12, ਲਾਖ ਦੇ ਕੀੜੇ ਤੋਂ ਮਿਲਦੀ ਹੈ। ਸੋ ਲਾਖ ਕਿੱਥੋਂ ਮਿਲਦੀ ਹੈ ਜੀ? ਲਾਖ ਦੇ ਕੀੜੇ ਤੋਂ। ਇਸਦਾ ਪ੍ਰਯੋਗ ਕਿਸ ਕੰਮ ਲਈ ਕੀਤਾ ਜਾਂਦਾ ਹੈ? ਆਪਸ਼ਨ ਏ ਹੈ ਜੀ ਕੱਪੜੇ ਬਣਾਉਣ ਲਈ, ਆਪਸ਼ਨ ਬੀ ਹੈ ਜੀ ਸੂਟਕੇਸ ਬਣਾਉਣ ਲਈ, ਆਪਸ਼ਨ ਸੀ ਹੈ ਜੀ ਸੀਲ ਕਰਨ ਵਾਲੇ ਪਦਾਰਥ ਬਣਾਉਣ ਲਈ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਸੀ, ਸੀਲ ਕਰਨ ਵਾਲੇ ਪਦਾਰਥ ਬਣਾਉਣ ਲਈ, ਜਿਵੇਂ ਲਿਫਾਫੇ ਵਗੈਰਾ ਬੰਦ ਕੀਤੇ ਜਾਂਦੇ ਨੇ, ਸੀਲਾਂ ਲਾਈ ਜਾਂਦੀਆਂ ਨੇ, ਤਾਂ ਉਸ ਤਰ੍ਹਾਂ ਦੇ ਪਦਾਰਥ ਬਣਾਉਣ ਲਈ ਜਿਹੜਾ ਹੈ ਉਸ ਦੇ ਲਈ ਲਾਖ ਦੀ ਵਰਤੋਂ ਕੀਤੀ ਜਾਂਦੀ ਹੈ। ਕੁਐਸਚਨ ਨੰਬਰ ਹੈ ਜੀ 13, ਪੰਜਾਬ ਵਿੱਚ DDT ਦੇ ਛਿੜਕਾਅ 'ਤੇ ਪਾਬੰਦੀ ਕਿਸ ਸਾਲ ਲਗਾਈ ਗਈ ਸੀ? ਆਪਸ਼ਨ ਏ ਹੈ ਜੀ 2001, ਆਪਸ਼ਨ ਬੀ ਹੈ ਜੀ 1986, ਆਪਸ਼ਨ ਸੀ ਹੈ ਜੀ 1996, ਆਪਸ਼ਨ ਡੀ ਹੈ ਜੀ 1999। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਬੀ, 1986 ਵਿੱਚ ਪੰਜਾਬ ਦੇ ਵਿੱਚ DDT ਦੇ ਛਿੜਕਾਅ 'ਤੇ ਪਾਬੰਦੀ ਲਾ ਦਿੱਤੀ ਗਿਆ ਸੀ, ਕਿਉਂਕਿ ਇਸ 'ਤੇ ਕਾਫ਼ੀ ਜਿਹੜੇ ਹਾਨੀਕਾਰਕ ਪ੍ਰਭਾਵ ਦੇਖਣ ਨੂੰ ਮਿਲੇ ਸੀ। ਕੁਐਸਚਨ ਨੰਬਰ ਅੱਗੇ ਹੈ ਜੀ 14, ਸਧਾਰਨ ਜ਼ੁਕਾਮ ਫੈਲਦਾ ਹੈ? ਆਪਸ਼ਨ ਏ ਹੈ ਜੀ ਰਾਈਨੋ ਵਾਇਰਸ, ਆਪਸ਼ਨ ਬੀ ਹੈ ਜੀ ਮਾਈਕੋਸ ਵਾਇਰਸ, ਆਪਸ਼ਨ ਸੀ ਹੈ ਜੀ ਕਰੋਸਿਨ ਵਾਇਰਸ, ਆਪਸ਼ਨ ਡੀ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਏ, ਰਾਈਨੋ ਵਾਇਰਸ ਨਾਂ ਦੇ ਵਿਸ਼ਾਣੂ ਤੋਂ ਜਿਹੜਾ ਸਧਾਰਨ ਜ਼ੁਕਾਮ ਉਹ ਫੈਲਦਾ ਹੈ। ਆਪਸ਼ਨ ਅੱਗੇ ਹੈ ਜੀ ਕੁਐਸਚਨ ਨੰਬਰ 15 ਹੈ ਜੀ, ਜੀਵਾਣੂ ਆਕਾਰ ਵਿੱਚ ਹੁੰਦੇ ਹਨ? ਆਪਸ਼ਨ ਏ ਹੈ ਜੀ ਵਿਸ਼ਾਣੂਆਂ ਤੋਂ ਵੱਡੇ ਹੁੰਦੇ ਹਨ, ਆਪਸ਼ਨ ਬੀ ਹੈ ਜੀ ਬਰਾਬਰ ਹੁੰਦੇ ਹਨ, ਆਪਸ਼ਨ ਸੀ ਹੈ ਜੀ ਛੋਟੇ ਹੁੰਦੇ ਹਨ। ਤਾਂ ਇਸਦਾ ਜਿਹੜਾ ਆਂਸਰ ਹੈ ਉਹ ਹੈ ਜੀ ਆਪਸ਼ਨ ਏ, ਜੀਵਾਣੂ ਜਿਹੜੇ ਨੇ ਆਕਾਰ ਵਿੱਚ ਵਿਸ਼ਾਣੂਆਂ ਤੋਂ ਵੱਡੇ ਹੁੰਦੇ ਹਨ। ਸੋ ਇਹ ਸੀ ਜੀ ਇੰਪੋਰਟੈਂਟ 15 ਕੁਐਸਚਨ। ਸੋ ਉਮੀਦ ਹੈ ਕਿ ਕਾਫੀ ਹੈਲਪਫੁੱਲ ਰਹੇਗੀ ਵੀਡੀਓ, ਅੱਛੀ ਲੱਗੇ ਤਾਂ ਪਲੀਜ਼ ਸ਼ੇਅਰ ਔਰ ਲਾਈਕ ਕਰ ਦੇਣਾ, ਔਰ ਇਸ ਦੇ ਨਾਲ ਹੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ। ਥੈਂਕ ਯੂ ਫੋਰ ਵਾਚਿੰਗ ਦ ਵੀਡੀਓ।